ਓਏ ਸੁਣ ਲਵੋ ਅਰਜ ਸੁਣ ਲਵੋ ਲਿਟ ਓਏ ਦੇਵ ਦਰਵੇਸ਼ ਨੂੰ ਇਕੱਠੇ ਕਰਦੇ ਸਾਨੂੰ ਮੁਕਾ ਦਿਓ ਕਲੇਸ਼ ਨੂੰ ਅਰਜੀ ਥਰੀ ਕੇ ਅੱਜ ਕੀਤੀ ਕਸ਼ਮੀਰ ਨੇ ਹੋ ਵੰਡ ਦਿੱਤਾ ਦੇਸ਼ ਬਾਪੂ ਬਾਗੇ ਦੀ ਲਕੀਰ ਨੇ ਹੋ ਵੰਡ ਦਿੱਤਾ ਦੇਸ਼ ਬਾਪੂ ਬਾਗੇ ਦੀ ਲਕੀਰ ਨੇ ਬਹੁਤ ਮਿੱਠਾ ਮੁੰਡਾ ਯੂਟਿਊਬ ਤੇ ਇੰਟਰਵਿਊ ਤੋਂ ਸਾਰੀ ਗੱਲ ਕਰਦੇ ਮੈਨੂੰ ਗੁਰਮੀਤ ਬਹੁਤ ਚੰਗਾ ਲੱਗਦਾ ਇਸ ਕਰਕੇ ਚੰਗਾ ਲੱਗਦਾ ਕਿ ਆਰਟਿਸਟ ਹੋ ਕੇ ਵੀ ਗੁਰਮੀਤ ਬੀਤ ਆਰਟਿਸਟ ਹੋ ਕੇ ਵੀ ਕਿਸੇ ਧਰਮ 'ਚ ਨਹੀਂ ਜਿਉਂਦਾ ਇਹ ਧਰਮ 'ਚ ਜਿਉਂਦਾ ਆਮ ਤੌਰ 'ਤੇ ਲੋਕ ਅਮਰੀਕ ਹੋਰਾਂ ਜਿਹੜੀ ਗੱਲ ਆਖੀ ਬਹੁਤ ਵਾਜਬ ਹੈ ਕਿ ਇੱਕ ਤਾਂ ਗੀਤ ਹਿੱਟ ਹੋ ਜਾਵੇ ਤਾਂ ਲੋਕ ਧਰਮ 'ਚ ਜੀਣ ਲੱਗ ਜਾਂਦੇ ਆ ਫਿਰ ਧਰਮ ਭੁੱਲ ਜਾਂਦੇ ਆ ਇਸ ਮੁੰਡੇ ਨੂੰ ਧਰਮ ਯਾਦ ਹੈ ਇਹਦੇ ਉਸਤਾਦ ਨੂੰ ਸਲਾਮ ਮੈਨੂੰ ਪਰ ਉਸਤਾਦ ਜੀ ਕੌਣ ਨੇ ਉਸਤਾਦ ਨੂੰ ਸਲਾਮ ਮੈਂ ਗਹਿਰਾ ਜੀ ਕਰਦਾ ਕਿਉਂਕਿ ਉਸਤਾਦ ਨੇ ਸਿੱਖਿਆ ਦੇਣੀ ਹੁੰਦੀ ਹੈ ਸੋ ਜਿਹੜੀ ਸਿੱਖਿਆ ਉਸਤਾਦ ਦਿੰਦਾ ਗੁਰਮੀਤ ਉਹ ਸਿੱਖਿਆ ਕਦੇ ਧਰਮ ਸਾਰੀ ਨਾ ਔਰ ਦੇਵ ਦੇ ਕੋਲੋਂ ਇਸ ਕਿਸਮ ਦੇ ਮਿੱਠੇ ਅਰਥਵਾਨ ਗੀਤ ਦਾ ਖਜ਼ਾਨਾ ਤੇਰੇ ਵਾਸਤੇ ਖੁੱਲ੍ਹਾ ਉਹ ਭੰਡਾਰੀ ਜਿਹਨੇ ਕਦੇ ਆਪਣੇ ਕੋਠੀ ਨੂੰ ਜੰਦਰਾ ਨਹੀਂ ਲਾਇਆ ਇਸ ਕਰਕੇ ਉਹ ਬਦਕਿਸਮਤ ਨੇ ਜਿਹੜੇ ਦੇਵ ਕੋਲ ਆ ਕੇ ਗੀਤ ਨਹੀਂ ਮੰਗਦੇ ਅਤੇ ਐਵੇਂ ਕੱਚੀ ਤਿੱਲੀ ਸ਼ਾਇਰੀ ਨੂੰ ਪੜੋਸੀ ਤੁਰੇ ਜਾ ਰਹੇ ਨੇ ਸਾਡੇ ਦੁੱਧ ਚਕਾ ਜੀ ਘੋਲ ਰਹੇ ਨੇ ਪਰਮਾਤਮਾ ਦਾ ਆਰਟਿਸਟ ਨੂੰ ਸਮਾਜਿਆ ਬੱਚੇ ਔਰ ਦੇਵ ਦੀ ਲੰਮੀ ਆਰਜਾ ਵਾਸਤੇ ਅਸੀਂ ਦੁਆ ਕਰੀਏ।